ਹਾਏ ਉਹ ਟਾਈਮ ਮੈਨੂੰ ਇੰਨਾ ਮਾੜਾ ਲੱਗਿਆ, ਇੰਨੀ ਰੋਈ ਸੀ ਮੈਂ। ਓਹੋ ਮਿਰਚੀ ਸੁਣ ਰਹੇ ਹੋ, ਮੇਰਾ ਨਾਮ ਪਕ ਪਕ ਦੀਪਕ। ਗੌਹਰ ਖਾਨ ਨੂੰ ਕਿਸ ਮੁੰਡੇ ਨੇ ਰਵਾਇਆ, ਆ ਸੁਣੋ। ਇੱਕ ਮੁੰਡਾ ਆਇਆ ਸੀਗਾ ਮੇਰੇ ਕੋਲ, 14-15 ਸਾਲ ਦਾ ਬੱਚਾ ਸੀਗਾ। ਮੈਂ ਉਹ ਟਾਈਮ ਵੀ ਬੱਚੀ ਸੀਗੀ, ਮੈਂ ਸ਼ਾਇਦ ਆਈ ਵੁੱਡ ਹੈਵ ਬੀਨ ਲਾਈਕ 21 ਔਰ ਸਮਥਿੰਗ ਲਾਈਕ ਦੈਟ। ਉਹ ਮੇਰੇ ਕੋਲ ਆਇਆ ਕਿ ਮੈਨੂੰ ਕਹਿੰਦਾ, ਦੀਦੀ ਪਲੀਜ਼ ਮੈਂ ਫੋਨ ਮੇਰਾ ਘੁੰਮ ਗਿਆ ਨਾ, ਤਾਂ ਪਲੀਜ਼ ਮੇਰੇ ਨਾਲ ਤੁਸੀਂ ਆਓ, ਮੇਰੇ ਮੰਮੀ ਦੇ ਮੇਰੇ ਘਰੇ ਤੁਸੀਂ ਬਾਹਰ ਖੜੇ ਰਹੋ, ਮੈਂ ਫੋਨ ਦਿਖਾ ਕੇ ਨਾ ਤੁਹਾਡੇ ਵਰਗਾ ਸੇਮ ਫੋਨ ਸੀ ਮੇਰੇ ਕੋਲ। ਮੈਨੇ ਕਿਹਾ ਠੀਕ ਆ। ਮੈਂ ਉਹਨਾਂ ਦੀ ਹੈਲਪ ਕਰਨ ਲਈ ਉੱਥੇ ਗਈ, ਬਾਹਰ ਖੜੀ ਹੋਈ ਸੀਗੀ ਮੈਂ। 30 ਸੈਕਿੰਡ ਵਿੱਚ ਮੈਨੂੰ ਪਤਾ ਲੱਗ ਗਿਆ ਕਿ ਕੁਛ ਤਾਂ ਗੜਬੜਾ, ਉਹ ਲੈ ਕੇ ਭੱਜ ਗਿਆ। ਮੇਰਾ ਫੋਨ ਨਵਾਂ ਸੀਗਾ, ਉਹ ਨੋਕੀਆ 2200 ਜੇ ਆਇਆ ਸੀਗਾ, ਉਹ 22,000 ਦਾ ਸੀਗਾ। ਹਾਏ ਉਹ ਟਾਈਮ ਮੈਨੂੰ ਇੰਨਾ ਮਾੜਾ ਲੱਗਿਆ, ਇੰਨੀ ਰੋਈ ਸੀ ਮੈਂ। ਓਹੋ। ਫੋਰ ਮੋਰ ਅਪਡੇਟ ਸਬਸਕ੍ਰਾਈਬ ਆਰ ਚੈਨਲ RJ ਪੱਕ ਪੱਕ ਦੀਪਕ।